मित्र सैनमीत दे कहानी संग्रह लाम दी कहानी है वाव रोला। रमेश के सामने वाली टैक्स कलर्क की कुर्सी एक हफ्ते तो खाली पई सी। जदों भी उसकी नज़र उस खाली कुर्सी वल जाती उसका त्राह निकल जाता। जिस दिन तो इस बादशाही कुर्सी के मालक सुंदर नूं विजिलेंस वालिया ने फड़िया सी उसे दिन तो यह कुर्सी खाली सी। मुड़े सीट पर किसी भी ऑर्डर कराने की हिम्मत नहीं सी। नहीं तो पहला टैक्स कलर्क की इस कुर्सी पर बैठने लई मिनिस्टर की सिफारिश तो घट नहीं सी सरदा। सीट भागा वाली सी। सारा दिन काम वालियां दा इत्थे मेला लगता सी ते नोटां दी बारिश हुंदी सी। खाली कुर्सी कोल बैठे रमेश नूं लगता इस वड्डी मशीनरी का छोटा जिहा पुरजा हुंदे होए भी वह बहुत वड्डा गुनाहगार है। फाइलां तो वेला है हो जदों भी वह उपर तकदा उहदी निगाह सामने सीमेंट के चबूतरे ते जा टिकदी। चबूतरा हफ्ते तो खाली सी फिर भी रमेश नूं लगता बुढ़ा हाले भी परना विछाई पासे परत रहा है। दमे दे खादे बुढ़े दे फेफड़िया विचों वगदे तेज साहां दी आवाज़ उहदे कन्नां च गूंजदी। बुढ़े दे अंदर तस्सी इक्को एक अख शिवजी का तीसरा नेत्र बन के परलो का सुनेहा देणों नहीं सी हट रही। बुढ़ा तीन दिन चबूतरे नाल चिपकिया रहा। सारे दफ्तर च उहने उहदे चर्चे छिड़ पए। हर कोई आखदा बुढ़े का की कसूर है, 50 रुपए वह खेड़े मत्थे देने नूं तैयार है। उन्हें तो सारी जेब ढेरी कर दिती। जदों होर उस कोल कुछ है नहीं तो देवे कित्थों। फिर वह तो राजस्थान जाके मनी ऑर्डर भेजन नूं भी तैयार है। जिद्दी सुंदर 100 दे नोट तो हेठां नहीं सी उतरिया। उन्हूं पता है मुड़ मुड़ पंजाब आना खाला जी का बाड़ा नहीं। सुंदर नूं 20 साल तजर्बे ते माण सी। एक अद्धा दिन धक्के खा के आपे बुढ़ा पैसे तैयार कर लएगा। इहो जिहे बुढ़े दीआं 20 जेबां हुंदीआं किसी ना किसी चों कढ लएगा उहनूं विश्वास सी। इसी लई भोला जिहा मूँह बणा के वह बुढ़े नूं टालदा रहा, तूं उस बैंच ते बैठ बाबा, जदों भी साहिब दे दस्तखत हो गए मैं आपे हाक मारूं। बुढ़ा तीन दिन हाक उड़ीकदा रहा। एक एक करके 50 चों 20 नोट खुर गए। कलजुगी बुढ़ा बहुता सबर ना कर सकिया। चौथे दिन उह 100 रुपए का इंतजाम करके दफ्तर वड़िया। 10-10 वाले कड़कड़ करते 10 नोट वेख के सुंदर गदगद हो गया। पान नाल सूहे हुए बुल्लां ते एक जेतू मुस्कुराहट फैल गई। प्यार नाल उन्हें बुढ़े के कुब्बे मोढ़ियां ते हाथ रखिया ते मलकड़े जे कापी उहदे झोले च पा दित्ते। पैसे गिण के सुंदर हाले कुर्सी ते बैठिया भी नहीं सी कि कमरा लाल बूटां ते खाखी पग्गां वालियां नाल भर गया। एक मिनट लई सुंदर बौंदल जिहा गया। समझ नहीं आई की करे, असीं विजिलेंस वाले हाँ, चुप करके बैठा रहे कार्रवाई होण दे। आखदे एक नौजवान ने जदों उहदी जेब चों नोट कढ़े तां सुंदर दे मत्थे ते पसीने दीआं बूंदां दी झड़ी लग गई। उहदीआं लत्तां कंबण लगियां ते दिल दी धड़कन तेज़ हो गई। हौली हौली सारा दफ्तर ही कंबण लगा। डौर भौर होए सारे सुंदर दुआले जुड़ गए। वह की करन, किधर जाण, किसी नूं कुछ ना सुझिया। एक बाबू साहब दे कमरे वल दौड़िया। वह तो पहले ही दौरे दे बहाने टल गए सी। पिछों उन्हां नूं पता लगा कि साहब नूं छापे दी पहले ही सूह सी। उन्हें जाण बुझ के दड़ वट लई सी। पानी दे छिट्टे पैंदे ही उह सुंदर दे हथ सूहे हो गए। टप टप गिरदे पानी चों कईआं दे खून की महक आई। बुत बणिया सुंदर कठपुतली वांग पुलिस के इशारिआं ते नचदा रहा। सुन होए सारे पुलिस की लिखा पढ़ी वेखदे रहे। कोई उहदी मदद लई अगे ना वधिया, किसी ने उहदा पक्ष ना पूरिया। जिवें सब दे मूहां नूं ही जिंदरे वज गए सन। सुंदर दे कमीज़ दा पार्सल बन गया। किसी दी हिम्मत ना पई घर जाके उस लई नवां कमीज़ फड़ लियावे जां अपना ही उतार दे। सुंदर नूं बनैन नाल ही थाने वल तुरना पिया सी। सारा दिन दफ्तर च मातम छाया रहा। सब डरे सहमे अपनियां अपनियां कुर्सियां च दुबक गए। सुंदर दी गोगड़ ते धक्का सारे दफ्तर च मशहूर सी। फिर भी फिक्र सब नूं पै गया। हर एक बाऊ ने मन दी मन सौं खाधी उह रिश्वत नहीं लएगा। सब दे हाथ अपने आप कन्नां नूं लग गए। इहो जी बुरी तां रब वैरी नाल ना करे। किन्ना माड़ा वक्त आ गया, किसी तो पैसे लैण दा कोई हज है? की पता किहड़ा सप्प बण के डंग मार जे। ते लंच लई जुड़े बाबूआं दी इक्को राय सी, अगे तो ना असीं रिश्वत लवांगे ना ही किसी अफसर की वगार करांगे। अगां वधू अखवाउंदे मनोहर ने सब दीआं भावनावां दी तरजमानी करके फैसला सुनाया। आने बहाने उहनां इह फैसला अफसर दे कन्नी भी पाता। वह तो मुफ्त की बदनामी झलते हैं। उन्होंने रिश्वत का वड्डा हिस्सा तो अफसरों के काम ही आता है। किसी जिम्मे कंटीन का बिल, किसी जिम्मे डीसी ऑफिस का भुगतान,
ਕਿਸੇ ਜਿਵੇਂ ਆਡਿਟ ਪਾਰਟੀ ਦੀ ਦੇਖਭਾਲ, ਨਿੱਤ ਦਿਹਾੜੇ ਨਵੀਂ ਤੋਂ ਨਵੀਂ ਵਗਾਰ ਅਲੱਗ। ਰਮੇਸ਼ ਆਪਣੀ ਸਹੁੰ 'ਤੇ ਅੜਿਆ ਹੋਇਆ ਸੀ। ਇੱਕ ਹਫ਼ਤੇ ਤੋਂ ਉਹਨੇ ਪੈਸੇ ਦਾ ਮੂੰਹ ਨਹੀਂ ਸੀ ਵੇਖਿਆ, ਪਰ ਸਾਹਿਬ 'ਤੇ ਕੋਈ ਅਸਰ ਨਹੀਂ ਸੀ। ਜਿੰਨੀ ਵਾਰ ਵੀ ਉਹਦੇ ਮਹਿਮਾਨ ਆਏ, ਉਹਨੇ ਪਹਿਲਾਂ ਵਾਂਗ ਹੀ ਰਮੇਸ਼ ਨੂੰ ਮਹਿਮਾਨ ਨਵਾਜ਼ੀ ਨਿਭਾਉਣ ਦਾ ਹੁਕਮ ਸੁਣਾਇਆ। ਰਮੇਸ਼ ਜਿਵੇਂ ਦਫ਼ਤਰ ਦਾ ਬਾਊ ਨਹੀਂ, ਕੈਂਟੀਨ ਦਾ ਠੇਕੇਦਾਰ ਸੀ। ਸਬਰ ਦਾ ਘੁੱਟ ਭਰੀ ਉਹ ਆਰਡਰ ਸੁਣਦਾ ਰਿਹਾ ਅਤੇ ਖਿਜਿਆ ਖਿਜਿਆ ਨਿਭਾਉਂਦਾ ਵੀ ਰਿਹਾ। ਅਫਸਰ ਨੂੰ ਨਿਰਾਸ਼ ਕਿਵੇਂ ਕਰੇ, ਕੋਈ ਹੋਰ ਪਹਿਲ ਕਰੇ ਤਾਂ ਉਹ ਵੀ ਸਿਰ ਮਾਰ ਦੇਵੇ। ਰਮੇਸ਼ ਦਾ ਮਨ ਉਚਾਟ ਸੀ, ਕਿਧਰੇ ਦਿਲ ਨਹੀਂ ਸੀ ਲੱਗ ਰਿਹਾ। ਇੱਕ ਹਫ਼ਤੇ ਵਿੱਚ ਹੀ ਉਹਦਾ ਦੁਆਲਾ ਨਿਕਲਣ ਵਾਲਾ ਹੋ ਗਿਆ। ਜੇਬ ਵਿਚਲੇ 100 ਰੁਪਏ ਤਾਂ ਹਵਾ ਵਾਂਗ ਉੱਡ ਗਏ। 10 ਦੀ ਸਬਜ਼ੀ, 5 ਦਾ ਪੈਟਰੋਲ, ਬੱਚਿਆਂ ਦੀਆਂ ਕਿਤਾਬਾਂ ਖਰੀਦੇ ਦਾ ਉਹਦਾ ਦਿਲ ਬੈਠਣ ਲੱਗਾ। ਪਹਿਲੀ ਵਾਰ ਉਹਨੂੰ ਮਹਿਸੂਸ ਹੋਇਆ ਕਿ ਚੀਜ਼ਾਂ ਦੇ ਭਾਅ ਦਾ ਸਮਾਨ ਛੂਹਣ ਲੱਗੇ। ਪਹਿਲਾਂ ਉਹਦੀ ਜੇਬ ਨੋਟਾਂ ਨਾਲ ਭਰੀ ਰਹਿੰਦੀ। ਸਕੂਟਰ 'ਤੇ ਬੈਠ ਕੇ ਫਲਾਂ ਦਾ ਝੋਲਾ ਭਰ ਕੇ ਅਤੇ ਬੱਚਿਆਂ ਲਈ ਅੰਗਰੇਜ਼ੀ ਸਕੂਲ ਦੀਆਂ ਵਰਦੀਆਂ ਖਰੀਦ ਕੇ ਪਹਿਲਾਂ ਉਹਨੂੰ ਆਪਣਾ ਆਪ ਵੱਡਾ ਵੱਡਾ ਲੱਗਦਾ ਸੀ। ਬਦਲੇ ਹਾਲਾਤਾਂ ਮੁਤਾਬਕ ਉਹਨੇ ਘਰੇ ਕਈ ਨਵੀਆਂ ਹਦਾਇਤਾਂ ਜਾਰੀ ਕੀਤੀਆਂ। ਬਿਜਲੀ ਦਾ ਖਾਸ ਖਿਆਲ ਰੱਖਿਆ ਜਾਏ, ਕੋਈ ਵੀ ਬੱਤੀ ਵਾਧੂ ਨਾ ਜਲੇ, ਬੱਚਿਆਂ ਦੀ ਕਾਪੀ ਦਾ ਜਿੰਨਾ ਚਿਰ ਵਰਕਾ ਨਾ ਭਰ ਜਾਏ ਉਹਨਾਂ ਨੂੰ ਨਵੀਂ ਕਾਪੀ ਨਾ ਦਿੱਤੀ ਜਾਏ। ਬੱਚਿਆਂ ਦਾ ਰਿਕਸ਼ਾ ਬੰਦ, ਉਹ ਖੁਦ ਬੱਚਿਆਂ ਨੂੰ ਛੱਡ ਕੇ ਆਇਆ ਕਰੇਗਾ। ਟਿਊਸ਼ਨ ਵੀ ਬੰਦ, 5 ਤੋਂ ਬਾਅਦ ਉਹ ਝਾਕੀ ਦਾ ਮਾਰਦਾ, ਖੁਦ ਪੜ੍ਹਾਇਆ ਕਰੇਗਾ। ਕੁਝ ਕੁ ਬੰਦਿਸ਼ਾਂ ਉਹਨੇ ਆਪਣੇ 'ਤੇ ਵੀ ਲਾਈਆਂ। ਦਫ਼ਤਰ ਉਹ ਸਕੂਟਰ ਦੀ ਥਾਂ ਬੱਸ 'ਤੇ ਜਾਏਗਾ, ਸਿੱਧੀ 5 ਰੁਪਏ ਦੀ ਬੱਚਤ। 4 ਸਿਗਰਟਾਂ ਘੱਟ ਪੀਏਗਾ, ਤਾਸ਼ ਦੀ ਬਾਜ਼ੀ ਬੰਦ, ਨਾ ਨਾ ਕਰਦੇ 30 ਖੁੱਲ੍ਹੀ ਜਾਂਦੇ ਆ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਗੱਲ ਬਣ ਨਹੀਂ ਸੀ ਰਹੀ। ਗੱਲ ਬਣੇ ਵੀ ਕਿਵੇਂ, ਪਿਛਲੇ 5 ਸਾਲਾਂ 'ਚ ਉਹਨੇ ਕਈ ਗੁਣਾ ਖਰਚੇ ਵਧਾ ਲਏ ਸੀ। ਤਨਖਾਹ ਘੱਟ ਘਟਾ ਕੇ ਸਾਰੀ 2200 ਮਿਲਦੀ ਸੀ, ਖਰਚਾ 3000 ਤੋਂ ਉੱਪਰ। ਤਨਖਾਹ ਤਾਂ ਪਹਿਲੀ ਨੂੰ ਹੀ ਵੰਡੀ ਜਾਂਦੀ ਹੈ, ਬਾਕੀ ਦੇ 30 ਦਿਨਾਂ ਲਈ ਤਾਂ ਉੱਪਰਲੀ ਕਮਾਈ ਚਾਹੀਦੀ ਹੈ। ਉਹਦਾ 7 ਦਿਨਾਂ 'ਚ ਹੀ ਨੱਕ 'ਚ ਦਮ ਆ ਗਿਆ, ਬਾਕੀ ਕਿਵੇਂ ਗੁਜ਼ਰੇਗੀ ਉਹਨੂੰ ਸਮਝ ਨਹੀਂ ਸੀ ਆ ਰਹੀ। ਕਿਉਂ ਵੀ ਕਾਕਾ, ਕੀਤਾ ਮੇਰਾ ਕੰਮ? ਬੁੱਢੇ ਹੱਥਾਂ ਦੀ ਛੋਹ ਨੇ ਕਲਪਨਾ ਦੇ ਆਕਾਸ਼ 'ਚ ਉਡਾਰੀਆਂ ਲਾਉਂਦੇ ਰਮੇਸ਼ ਨੂੰ ਧਰਤੀ 'ਤੇ ਧੂ ਲਿਆਂਦਾ। ਬੁੱਢੇ ਨੂੰ ਅਚਾਨਕ ਸਾਹਮਣੇ ਆਇਆ ਦੇਖ ਕੇ ਉਹ ਸਿਰ ਤੋਂ ਪੈਰਾਂ ਤੱਕ ਕੰਬ ਗਿਆ। ਰਮੇਸ਼ ਨੇ ਬੁੱਢੇ ਦੇ ਝੁਰੜੀਆਂ ਵਾਲੇ ਹੱਥ ਨੂੰ ਗੌਹ ਨਾਲ ਤੱਕਿਆ, ਉਹ ਖਾਲੀ ਸਨ। ਉਹਨੂੰ ਥੋੜ੍ਹੀ ਜਿਹੀ ਰਾਹਤ ਮਿਲੀ। ਆ ਜਾ ਬਹਿ ਜਾ ਬਾਬਾ, ਕਾਪੀ ਦਾ ਪਰਸੋਂ ਦੀ ਤਿਆਰ ਪਈ ਹੈ, ਬਸ ਮੈਂ ਲੱਭ ਕੇ ਦਿੰਦਾ। ਪੂਰੀ ਹਲੀਮੀ ਨਾਲ ਰਮੇਸ਼ ਨੇ ਬੁੱਢੇ ਦਾ ਸਵਾਗਤ ਕੀਤਾ, ਸਹਾਰਾ ਦੇ ਕੇ ਉਹਨੂੰ ਕੋਲ ਪਏ ਸਟੂਲ 'ਤੇ ਬੈਠਣ 'ਚ ਮਦਦ ਕੀਤੀ। ਦਰਾਜ, ਅਲਮਾਰੀਆਂ ਸਭ ਫਰੋਲ ਸੁੱਟੇ, ਕਾਪੀ ਲੱਭ ਹੀ ਨਹੀਂ ਸੀ ਰਹੀ। ਖਬਰੇ ਕਿੱਥੇ ਰੱਖ ਕੇ ਭੁੱਲ ਗਿਆ ਸੀ ਉਹ? ਧਿਆਨ ਨਾਲ ਲੱਭ ਲਿਆ ਕਾਕਾ, ਮੈਂ ਤੇਰਾ ਹੱਕ ਨਹੀਂ ਰੱਖਦਾ, ਖੰਗੂਰੇ ਮਾਰ ਕੇ ਆਖੇ ਬੁੱਢੇ ਦੇ ਸ਼ਬਦ ਉਹਦੇ ਸੀਨੇ 'ਚ ਛੁਰੀ ਵਾਂਗ ਉੱਤਰ ਗਏ। ਘਬਰਾਹਟ ਨਾਲ ਉਹਦੇ ਹੱਥ ਕੰਬਣ ਲੱਗੇ ਅਤੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹਨੇ ਚੋਰ ਅੱਖਾਂ ਨਾਲ ਬੁੱਢੇ ਦੀਆਂ ਅੱਖਾਂ 'ਚ ਤੱਕਿਆ, ਉਹ ਸੂਈਆਂ ਹੋ ਚੱਲੀਆਂ ਸਨ। 5-4 ਕਰਾਰੀਆਂ ਗਾਲਾਂ ਉਹਨੇ ਆਪਣੀ ਕਮਜ਼ੋਰ ਹੁੰਦੀ ਜਾ ਰਹੀ ਯਾਦਦਾਸ਼ਤ ਨੂੰ ਕੱਢੀਆਂ। ਕਾਪੀ ਪਤਾ ਨਹੀਂ ਕਿੱਥੇ ਧਰ ਬੈਠਾ ਹੈ, ਹੁਣ ਬੁੱਢਾ ਆਖੇਗਾ ਉਹ ਫੀਸ ਲੈਣ ਦਾ ਮਾਰਾ ਜਾਣ ਬੁੱਝ ਕੇ ਨਹੀਂ ਲੱਭਦਾ। ਬੁੱਢਾ ਕੀ, ਜਿਹੜਾ ਵੀ ਸੁਣੂ ਉਹੀ ਆਖੂ। ਮੇਰੀ ਕਾਪੀ ਦਾ ਕਾਕਾ ਉਹ ਪਈ ਹੈ, ਰਮੇਸ਼ ਨੇ ਸੁੱਖ ਦਾ ਸਾਹ ਲਿਆ ਜਦੋਂ ਬੁੱਢੇ ਨੇ ਕਾਪੀਆਂ ਦੇ ਢੇਰ 'ਚੋਂ ਆਪਣੀ ਕਾਪੀ ਕੱਢ ਕੇ ਰਮੇਸ਼ ਅੱਗੇ ਰੱਖੀ। ਲਓ ਫੜੋ, ਲਾਓ ਇੱਥੇ ਅੰਗੂਠਾ। ਅੰਗੂਠਾ ਲਾ ਕੇ ਬੁੱਢੇ ਨੇ ਜੇਬ 'ਚ ਹੱਥ ਮਾਰਿਆ, ਅੱਗੇ ਹੋ ਕੇ ਰਮੇਸ਼ ਨੇ ਉਹਦੇ ਹੱਥ ਫੜ ਲਏ। ਇਹ ਕੀ ਪਾਪ ਚੜ੍ਹਾਉਣਾ, ਤੂੰ ਮੇਰੇ ਬਾਪ ਵਰਗਾ, ਮੈਂ ਤਾਂ ਅੱਗੇ ਹੀ ਤੇਰਾ ਇੰਨਾ ਵਕਤ ਜਾਇਆ ਕਰਦਾ। ਮਿੰਨਤਾਂ ਤਰਲੇ ਕਰਦਾ ਬੁੱਢੇ ਨੂੰ ਦਰਵਾਜ਼ੇ ਤੱਕ ਛੱਡਣ ਆਇਆ। ਉਹਦੀਆਂ ਪਾਰਖੂ ਨਿਗਾਹਾਂ ਨੇ ਦੂਰ ਦੂਰ ਤੱਕ ਪੜਤਾਲ ਕੀਤੀ, ਗੈਰੇਜ ਪਿੱਛੇ, ਬੋਰਡ ਹੇਠਾਂ, ਮੈਟਾਡੋਰ ਪਿੱਛੇ। ਸ਼ੁਕਰ ਹੈ ਵਿਜੀਲੈਂਸ ਵਾਲੇ ਕਿਧਰੇ ਨਹੀਂ ਸੀ। ਸੀਟ 'ਤੇ ਬੈਠਦੀਆਂ ਲਗਾਤਾਰ ਉਹਨੇ 2-3 ਸਿਗਰਟਾਂ ਫੂਕੀਆਂ। ਉਹ ਇੰਨਾ ਕਿਉਂ ਡਰ ਗਿਆ? ਸੁੰਦਰ ਨੇ ਤਾਂ ਹੱਥ ਚੁੱਕੀ ਹੋਈ ਸੀ। ਰਮੇਸ਼ ਤਾਂ ਕਦੇ ਕਿਸੇ ਨਾਲ ਨਹੀਂ ਅੜਿਆ। ਜਿੰਨੇ ਕੋਈ ਦੇ ਦੇਵੇ ਲੈ ਲੈਂਦਾ, ਫਿਰ ਉਹਨੂੰ ਕਾਹਦਾ ਡਰ? ਉਹਦੇ ਮੂੰਹ ਆਪ ਮੁਹਾਰੇ 1-2 ਗਾਲਾਂ ਸੁੰਦਰ ਨੂੰ ਨਿਕਲ ਗਈਆਂ। ਜੇ ਸਹੁਰੇ ਨੇ ਇੰਨਾ ਧੱਕਾ ਨਾ ਕੀਤਾ ਹੁੰਦਾ ਤਾਂ ਉਹਦਾ 50 ਦਾ ਨੋਟ ਖਰਾ ਹੋ ਜਾਣਾ ਸੀ। ਰਮੇਸ਼ ਨੇ ਰਜਿਸਟਰ ਫਰੋਲਿਆ। ਘੱਟੋ ਘੱਟ 7-8 ਬੰਦਿਆਂ ਨੇ ਕਾਪੀਆਂ ਲੈਣ ਆਉਣਾ ਸੀ, ਕਿਧਰੇ ਪਹਿਲਾਂ ਵਾਲੀ ਨਮੋਸ਼ੀ ਹੀ ਨਾ ਹੋਵੇ। ਸੋਚਦਿਆਂ ਉਹਨੇ ਸਾਰੀਆਂ ਕਾਪੀਆਂ ਨੰਬਰਵਾਰ ਲਾਈਆਂ। ਜਦੋਂ ਵੀ ਕੋਈ ਕਾਪੀ ਲੈਣ ਆਇਆ ਉਹ ਝੱਟ ਫੜਾ ਦਏਗਾ, ਕਿਸੇ ਨੂੰ ਗਿਲਾ ਕਰਨ ਦਾ ਮੌਕਾ ਹੀ ਨਹੀਂ ਦਏਗਾ। ਸੁੰਦਰ ਸਸਪੈਂਡ ਹੋ ਗਿਆ, ਉਹਨੂੰ ਕੀ ਫਰਕ ਪੈਂਦਾ? ਧੀਆਂ ਪੁੱਤ ਵਿਆਹ ਦਿੱਤੇ ਆ, 1,00,000 ਰੁਪਇਆ ਵੱਢ ਸੁੱਟਿਆ, 2 ਨੂੰ ਉਂਝ ਹੀ ਰਿਟਾਇਰ ਹੋ ਜਾਣਾ ਸੀ, ਅਤੇ ਰਮੇਸ਼ ਸਸਪੈਂਸ਼ਨ ਨਹੀਂ ਸਹਾਰ ਸਕਦਾ। ਉਸ ਕੋਲ ਬਹੁਤਾ ਬੈਂਕ ਬੈਲੈਂਸ ਨਹੀਂ, ਸਾਰਾ 7-8 ਹਜ਼ਾਰ ਹੈ। ਇੰਨੇ ਕੁ ਤਾਂ ਇੱਕੋ ਅਫਸਰ ਨੇ ਲੈ ਲੈਣੇ ਨੇ। ਉਹਨੂੰ ਪਤਾ ਸੁੰਦਰ ਦਾ 2 'ਚ ਹੀ 5,000 ਲੱਗ ਗਿਆ। ਵਿਜੀਲੈਂਸ ਵਾਲਿਆਂ ਤੋਂ ਲੈ ਕੇ ਸੈਸ਼ਨ ਕੋਰਟ ਤੱਕ ਹਰ ਇੱਕ ਨੇ ਉਹਨੂੰ ਬੇਹਕੜਾਹ ਵਾਂਗ ਲਿਆ ਸੀ। ਵਰਮੇ ਵਕੀਲ ਦਾ ਮੁਨਸ਼ੀ ਜਿਉਂ ਹੀ ਇੱਕ ਬਾਊ ਨੂੰ ਲੈ ਕੇ ਰਮੇਸ਼ ਦੀ ਕੁਰਸੀ ਕੋਲ ਰੁਕਿਆ, ਰਮੇਸ਼ ਦਾ ਦਿਲ ਕੀਤਾ ਕੁਰਸੀ ਛੱਡ ਕੇ ਭੱਜ ਆਏ।
ਕਿਸੇ ਨੂੰ ਨਹੀਂ ਸੀ ਪਤਾ। ਇਸ ਬਿੱਲੀਆਂ ਅੱਖਾਂ ਵਾਲੇ ਨੇ ਹੀ ਬੁੱਢੇ ਨੂੰ ਉਂਗਲ ਲਾ ਕੇ ਵਿਜੀਲੈਂਸ ਵਾਲਿਆਂ ਦਾ ਰਾਹ ਪਤਾ ਦੱਸਿਆ ਸੀ। ਮੁਨਸ਼ੀ ਉਸ ਕੋਲ ਆ ਕੇ ਮਿੰਨਾ ਮਿੰਨਾ ਮੁਸਕਰਾਇਆ। ਰਮੇਸ਼ ਦੀ ਉਸ ਨਾਲ ਅੱਖ ਮਿਲਾਉਣ ਦੀ ਹਿੰਮਤ ਨਾ ਪਈ। ਨੀਵੀਂ ਪਾਈ ਉਹਨੇ ਰਜਿਸਟਰ ਬਾਊ ਦੇ ਅੱਗੇ ਰੱਖਿਆ, ਦਸਖਤ ਕਰਾਏ ਅਤੇ ਕਾਪੀ ਫੜਾ ਦਿੱਤੀ। ਰਮੇਸ਼ ਨੂੰ ਲੱਗਾ ਮੁਨਸ਼ੀ ਉਸ ਵੱਲ 50 ਦਾ ਨੋਟ ਵਧਾਏਗਾ ਜਾਂ ਆਖੇਗਾ ਤੇਰੀ ਫੀਸ ਆ ਗਈ, ਜਾਂਦਾ ਹੋਇਆ ਲੈ ਲਈ, ਜਿਵੇਂ ਉਹ ਅਕਸਰ ਆਖਿਆ ਕਰਦਾ ਸੀ। ਪਰ ਉਹ ਕੁਛ ਵੀ ਨਹੀਂ ਬੋਲਿਆ, ਕਾਪੀ ਚੁੱਕ ਕੇ ਤੁਰਦਾ ਬਣਿਆ। ਸਾਲਾ ਮੇਰੀ ਫੀਸ ਵੀ ਆਪ ਹੀ ਖਾ ਗਿਆ ਹੋਊ। ਰਮੇਸ਼ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਸਬਰ ਦਾ ਘੁੱਟ ਭਰਨ ਤੋਂ ਬਿਨਾਂ ਹੋਰ ਕੀ ਕਰ ਸਕਦਾ ਸੀ। ਸਾਹਿਬ ਦੇ ਨਵੇਂ ਸੁਨੇਹੇ ਨੇ ਬਲਦੀ ਉੱਤੇ ਹੋਰ ਫੂਸ ਪਾ ਦਿੱਤਾ। ਅਗਲੇ ਹਫ਼ਤੇ ਸ਼ੁਰੂ ਹੋਣ ਵਾਲੀ ਕਮਿਸ਼ਨਰ ਦੀ ਇੰਸਪੈਕਸ਼ਨ ਦੇ ਸੰਬੰਧ ਵਿੱਚ ਰੈਸਟ ਹਾਊਸ ਤੋਂ ਹੋਣ ਵਾਲਾ ਖਰਚਾ ਉਹਦੇ ਜਿੰਮੇ ਲੱਗਿਆ ਸੀ। ਕਮਿਸ਼ਨਰ ਦੀ ਇੰਸਪੈਕਸ਼ਨ ਕੋਈ ਖੇਡ ਨਹੀਂ, ਘੱਟੋ ਘੱਟ 15-20 ਬੰਦੇ ਉਸ ਨਾਲ ਆਉਣਗੇ। ਹਰ ਇੱਕ ਉਹਨਾਂ ਵੱਲ ਕੋਤਵਾਲ ਵਾਂਗ ਤੱਕਦਾ, ਉਹ ਬਾਬੂਆਂ ਦੇ ਡਾਕੇ ਫੜਨਗੇ ਅਤੇ ਇੱਕ ਇੱਕ ਚੋਰੀ ਦਾ ਹਿਸਾਬ ਹੋਏਗਾ। ਜੇ ਪਤਾ ਸਾਰੇ ਬਾਬੂ ਦੀਆਂ ਖਾਲੀ ਸੀ, ਫਿਰ ਇੰਸਪੈਕਸ਼ਨ ਸਿਰੇ ਕਿਵੇਂ ਲੱਗੇਗੀ? ਮੈਂ ਤਾਂ ਛੁੱਟੀ ਹੀ ਲੈ ਲਊਂ, ਜੋ ਹੋਏਗਾ ਦੇਖੀ ਜਾਊ। ਨਵੀਂ ਸਿਗਰਟ ਸੁਲਗਾ ਕੇ ਉਹਨੇ ਤਰਕੀਬ ਸੋਚੀ। ਤੇਰੀ ਗੈਰ ਹਾਜ਼ਰੀ 'ਚ ਉਹਨਾਂ ਤੇਰੇ ਕੰਮਾਂ 'ਚ ਨੁਕਸ ਕੱਢ ਕੱਢ ਢੇਰ ਲਾ ਦੇਣੇ ਆ, ਫਿਰ ਤੈਨੂੰ ਕੌਣ ਬਖਸ਼ੂ? ਅਗਲੇ ਪਲ ਸਿਗਰਟ ਦੇ ਆਖਰੀ ਕਸ਼ ਨੇ ਉਹਦੇ ਬੁੱਲ ਸਾੜੇ। ਬਾਊ ਜੀ, ਉਸ ਸਰਦਾਰ ਦੀ ਕਾਪੀ ਤਾਂ ਦਿਓ, ਫੀਸ ਮੈਂ ਫੜ ਲਈਏ, ਆਪਾਂ ਸਮਝ ਲਾਂਗੇ। ਸੇਵਾਦਾਰ ਨੇ ਉਸ ਚਬੂਤਰੇ 'ਤੇ ਬੈਠੇ ਸਰਦਾਰ ਵੱਲ ਇਸ਼ਾਰਾ ਕੀਤਾ ਅਤੇ ਬਿਨਾਂ ਰਮੇਸ਼ ਦਾ ਜਵਾਬ ਉਡੀਕ ਕਾਪੀ ਚੁੱਕ ਲਈ। ਤੈਨੂੰ ਸ਼ਰਮ ਨਹੀਂ ਆਉਂਦੀ? ਹਾਲੇ ਕੱਲ੍ਹ ਕੀ ਹੋ ਕੇ ਹਟਿਆ? ਤੂੰ ਤਾਂ ਛੜੇ ਮਲੰਗ ਨੇ ਮਰਨਾ ਹੀ ਆ, ਸਾਨੂੰ ਵੀ ਕਬੀਲਦਾਰਾਂ ਨੂੰ ਮਰਵਾਏਗਾ? ਤਰੇਲੋ ਤਰੇਲੀ ਹੋਏ ਰਮੇਸ਼ ਨੇ ਸੇਵਾਦਾਰ ਨੂੰ ਝਿੜਕਿਆ। ਕੁਛ ਨਹੀਂ ਹੁੰਦਾ, ਪੈਸੇ ਤਾਂ ਮੈਂ ਫੜੇ ਆ, ਫਸੂ ਤਾਂ ਮੈਂ ਫਸੂ, ਤੂੰ ਹਿੱਸਾ ਲੈਣਾ ਹੋਊ ਤਾਂ ਲੈ ਲਈ, ਨਹੀਂ ਤੇਰੀ ਮਰਜ਼ੀ, ਆਖਦਾ ਸੇਵਾਦਾਰ ਸਰਦਾਰ ਵੱਲ ਤੁਰ ਪਿਆ। ਉਹ ਕਿਸ ਜਾਲ 'ਚ ਉਲਝ ਗਿਆ? ਕਿਸੇ ਤੋਂ ਪੈਸੇ ਮੁਨਸ਼ੀ ਲੈ ਗਿਆ, ਕਿਸੇ ਤੋਂ ਸੇਵਾਦਾਰ, ਇਹ ਕਿਸ ਤਰ੍ਹਾਂ ਦੀ ਇਮਾਨਦਾਰੀ ਹੈ? ਘਰ ਦਾ ਖਰਚ, ਕਮਿਸ਼ਨਰ ਦਾ ਦੌਰਾ, ਕੈਂਟੀਨ ਦਾ ਬਿੱਲ, ਇੱਕ ਵਾਰ ਫਿਰ ਉਹਦੇ ਜ਼ਹਿਨ 'ਚ ਹਥੌੜਿਆਂ ਵਾਂਗ ਵੱਜਣ ਲੱਗੇ। ਉਹ ਮੰਝ ਧਾਰ 'ਚ ਫਸ ਗਿਆ, ਪਿੱਛੇ ਹੀ ਹਟੇਗਾ ਅਤੇ ਭੁੱਖਾ ਮਰੇਗਾ, ਅੱਗੇ ਵਧੇਗਾ ਜਲ ਜਾਏਗਾ। ਰਮੇਸ਼ ਨੂੰ ਉਬਾਸੀਆਂ 'ਤੇ ਉਬਾਸੀਆਂ ਆਉਣ ਲੱਗੀਆਂ। ਇਹ ਚਾਹ ਦੀ ਤਲਬ ਸੀ ਜੋ ਦਿਮਾਗੀ ਪਰੇਸ਼ਾਨੀ ਦੀ ਨਿਸ਼ਾਨੀ? ਉਹਨੂੰ ਸਮਝ ਨਾ ਆਈ। ਇੱਕ ਕਾਪੀ ਚੁੱਕ ਕੇ ਉਹਨੇ ਜੇਬ 'ਚ ਪਾ ਲਈ, ਕੈਂਟੀਨ ਵੱਲ ਹੋ ਲਿਆ, ਨਾਲੇ ਠੇਕੇਦਾਰ ਦੀ ਕਾਪੀ ਮੋੜ ਆਏਗਾ, ਨਾਲੇ ਸਟਰੋਂਗ ਜੀ ਚਾਹ ਪੀਏਗਾ, ਉਹਨੇ ਸੋਚਿਆ। ਵਾਹ ਰਮੇਸ਼ ਜੀ, ਮੈਂ ਆਉਣ ਹੀ ਲੱਗਿਆ ਸੀ, ਆਖਦਿਆਂ ਠੇਕੇਦਾਰ ਨੇ ਕਾਪੀ ਗੱਲੇ 'ਚ ਸੁੱਟ ਲਈ ਅਤੇ 50 ਦਾ ਨੋਟ ਕੱਢ ਕੇ ਉਸ ਵੱਲ ਵਧਾਇਆ। ਉਹ ਰਹਿਣ ਦੇ ਬਈ, ਰਹਿਣ ਦੇ, ਦੇਖਿਆ ਨਹੀਂ ਕੀ ਭਾਣਾ ਵਰਤਿਆ? ਇੱਕ ਵਾਰ ਫਿਰ ਰਮੇਸ਼ ਨੂੰ ਦਿਨੇ ਹੀ ਤਾਰੇ ਵਿਖਾਈ ਦੇਣ ਲੱਗੇ। ਉਹਨੂੰ ਲੱਗਾ ਹੁਣੇ ਵਿਜੀਲੈਂਸ ਵਾਲੇ ਉਹਦੀ ਗਿੱਚੀ ਨੱਪਣ ਵਾਲੇ ਸੀ। ਉਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਅਗਲੇ ਦੇ ਘਰੇ ਬੈਠੇ ਦਾ ਕੰਮ ਹੋ ਗਿਆ, ਹੋਰ ਉਹਨੂੰ ਕੀ ਚਾਹੀਦਾ? ਮੈਂ ਤਾਂ ਭਾਈ ਫੜ ਲਿਆ, ਤੂੰ ਹੱਥ ਨਾਲ ਨਹੀਂ ਫੜਨੇ, ਮੈਂ ਤੇਰੇ ਬਿੱਲ 'ਚੋਂ ਕੱਟ ਦਊਂਗਾ। ਠੇਕੇਦਾਰ ਹੱਥੋਂ ਫੜ ਕੇ ਉਹਨੂੰ ਨੁੱਕਰ 'ਚ ਲੈ ਗਿਆ। ਲੋਕਾਂ ਦਾ ਵੀ ਨੱਕ 'ਚ ਦਮ ਆਇਆ ਪਿਆ, ਉਹਨਾਂ ਦੇ ਕੰਮ ਕਿਹੜੇ ਸਹੀ ਹੁੰਦੇ ਨੇ? ਕਾਗਜ਼ੀ ਕਾਰਵਾਈ ਪੂਰੀ ਕਰਨੀ ਪਏ ਤਾਂ 20 ਸਾਲ ਕਾਪੀ ਨਾ ਬਣ ਸਕੇ। ਸਾਰੇ ਬੁੜੇ ਨੂੰ ਗਾਲਾਂ ਕੱਢਦੇ ਨੇ, ਦਫ਼ਤਰਾਂ ਦੇ ਚੱਕਰ ਕੱਢਣੇ ਕੋਈ ਸੌਖੇ ਨੇ? ਠੇਕੇਦਾਰ ਨਾਲੇ ਕੰਮ ਦੀਆਂ ਗੱਲਾਂ ਸਮਝਾਉਂਦਾ ਰਿਹਾ, ਨਾਲੇ ਗਰਮ ਚਾਹ ਦੀਆਂ ਚੁਸਕੀਆਂ ਲੈਂਦਾ ਰਿਹਾ। ਇਸ ਵਾਰ ਰਮੇਸ਼ ਤੋਂ ਨਾ ਹੋ ਸਕੀ। ਹਿਸਾਬ ਕਿਤਾਬ ਲਾ ਕੇ ਦੇਖਿਆ, ਇੰਨਾ ਕੁ ਬਿੱਲ ਤਾਂ ਹੁਣ ਤੱਕ ਬਣ ਗਿਆ ਸੀ, ਪਹਾੜ ਜਿੱਡਾ ਦਿਨ ਹਾਲੇ ਬਾਕੀ ਸੀ। ਸਾਹਿਬ ਦੇ ਮਿਲਣ ਗਿਰਨ ਵਾਲਿਆਂ ਦੀ ਗਿਣਤੀ ਕਿਹੜਾ ਘੱਟ ਹੈ, ਡਾਰਾਂ ਦੀਆਂ ਡਾਰਾਂ ਆਉਂਦੀਆਂ। ਠੇਕੇਦਾਰ ਠੀਕ ਆਖਦਾ, ਰੰਗੀ ਹੱਥੀ ਫੜੇ ਜਾਣ ਤੋਂ ਬਚੋ, ਅਰਜ਼ੀ ਪਰਚਿਆਂ ਨਾਲ ਕੱਖ ਨਹੀਂ ਵਿਗੜਦਾ। ਸੀਟ ਤੱਕ ਵਾਪਸ ਆਉਂਦਾ ਰਮੇਸ਼ ਕਾਫ਼ੀ ਰਾਹਤ ਮਹਿਸੂਸ ਕਰ ਰਿਹਾ ਸੀ। ਇਹ ਕਰਾਰੀ ਚਾਹ ਦਾ ਅਸਰ ਸੀ ਜਾਂ ਠੇਕੇਦਾਰ ਦੀਆਂ ਗੱਲਾਂ ਦਾ ਜਾਂ ਸਿਰੋਂ ਲੱਥੇ ਕਰਜ਼ੇ ਦਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਉਹਦਾ ਮਨ ਸਿਗਰਟ ਸੁਲਗਾਉਣ ਲਈ ਮਚਲਿਆ, ਪਰ ਡੱਬੀ ਖਾਲੀ ਸੀ। ਜੇਬ ਦੇਖੀ, ਬੱਸ ਦਾ ਕਿਰਾਇਆ ਹੀ ਬਚਿਆ ਸੀ। ਜੇਬ ਖਾਲੀ ਵੇਖ ਕੇ ਉਹਦੇ ਚਿਹਰੇ 'ਤੇ ਪਲੱਤਣ ਛਾ ਗਈ। ਸਾਹਮਣੇ ਖੜ੍ਹ ਕੇ ਨੋਟ ਗਿਣਦਾ ਸੇਵਾਦਾਰ ਉਹਨੂੰ ਵਿਹੋ ਵਰਗਾ ਲੱਗਿਆ। ਜਾਂ ਭੱਜ ਕੇ ਡੱਬੀਆਂ ਸਿਗਰਟਾਂ ਦੀਆਂ ਫੜ ਲਿਆ, ਖਿਜੇ ਖਿਜਾਏ ਉਹਨੇ ਸੇਵਾਦਾਰ ਨੂੰ ਹੁਕਮ ਸੁਣਾਇਆ। ਕੁਛ ਦੇਰ ਸੇਵਾਦਾਰ ਖੜ੍ਹਾ ਬਿਟਰ ਬਿਟਰ ਤੱਕਦਾ ਰਿਹਾ, ਸਿਗਰਟਾਂ ਲਈ ਪੈਸੇ ਉਡੀਕਦਾ ਰਿਹਾ। ਉਹਦੇ ਦਿਲ ਦੀ ਗੱਲ ਬੁੱਝ ਕੇ ਰਮੇਸ਼ ਨੇ ਜਦੋਂ ਅੱਖਾਂ ਲਾਲ ਪੀਲੀਆਂ ਕੀਤੀਆਂ ਤਾਂ ਸੇਵਾਦਾਰ ਦੀ ਅਕਲ 'ਤੇ ਪਿਆ ਪਰਦਾ ਹਟਿਆ। ਉਹ ਤਾਂ ਭੁੱਲਿਆ ਫਿਰਦਾ ਸੀ, ਰਮੇਸ਼ ਦੇ ਹਿੱਸੇ ਦੀ ਅਮਾਨਤ ਹਾਲੇ ਉਸ ਕੋਲ ਹੀ ਸੀ। ਰਮੇਸ਼ ਨੂੰ ਵਿਹਲਾ ਬੈਠਾ ਵੇਖ ਕੇ ਸੱਜੇ ਪਾਸੇ ਵਾਲਾ ਜਗਤਾਰ ਕੁਰਸੀ ਘੜੀਸ ਕੇ ਉਹਦੇ ਕੋਲ ਆ ਬੈਠਾ। ਤੂੰ ਸੁਣਿਆ ਵੀ ਬਠਿੰਡੇ ਵਾਲਾ ਬਹਾਦਰ ਸੁੰਦਰ ਵਾਲੀ ਸੀਟ 'ਤੇ ਔਡਰ ਕਰਾ ਲਿਆ ਹੈ? ਉਹ ਸਿੱਧੂ ਨੂੰ ਲੈ ਕੇ 3 ਦਿਨ ਮੰਤਰੀ ਦੀ ਕੋਠੀ ਬੈਠਾ ਰਿਹਾ, ਕਹਿੰਦੇ ਪੂਰਾ 10,000 ਖਰਚਿਆ। ਉੜਦੀ ਉੜਦੀ ਸੁਣੀ ਤਾਂ ਹੈ, ਇੰਨੇ ਪੈਸੇ ਪੂਰੇ ਕਿੱਥੋਂ ਕਰੂ? ਆਉਂਦਾ ਹੀ ਮਾਰ ਧਾੜ ਸ਼ੁਰੂ ਕਰ ਦੂ, ਮਨਿਸਟਰ ਦਾ ਬੰਦਾ ਕਿਹੜਾ ਭੜੂਆ ਰੋਕੂ?
ਇਹੋ ਜਿਹੇ ਨੂੰ ਵਿਜੀਲੈਂਸ ਵਾਲੇ ਵੀ ਨਹੀਂ ਫੜਦੇ। ਜਗਤਾਰ ਨੇ ਇਉਂ ਹੌਕਾ ਭਰਿਆ ਜਿਵੇਂ ਬਹਾਦਰ ਉਹਦਾ ਦੁਸ਼ਮਣ ਹੋਵੇ। ਹੌਲੀ ਹੌਲੀ ਜਗਤਾਰ ਨੇ ਹੋਰ ਵੀ ਰਾਜ਼ ਖੋਲ੍ਹੇ। ਮਨੋਹਰ ਦੇ ਪਿੱਛੇ ਲੱਗ ਕੇ ਸੁਰਿੰਦਰ ਨੇ ਵੀ ਸਾਹਿਬ ਦੀ ਰਸੋਈ ਦਾ ਬਿੱਲ ਦੇਣੋਂ ਨਾਂਹ ਕਰ ਦਿੱਤੀ ਹੈ। ਉਹਨੇ ਸਿੱਧਾ ਆਖਤਾ, ਨਾ ਲਵਾਂ ਨਾ ਦੇਵਾਂ, ਜੋ ਕਰਨਾ ਕਰ ਲੈ। ਘੱਟ ਤਾਂ ਇਕੱਲਾ ਮਨੋਹਰ ਹੀ ਨਹੀਂ ਸੀ ਅਤੇ ਹੁਣ ਉਹ ਹੋ ਗਏ ਦੋ। ਸ਼ਾਂਤ ਹੋ ਰਿਹਾ ਵਾਤਾਵਰਨ ਫਿਰ ਵਿਗੜ ਚੱਲਿਆ ਸੀ। ਮਨੋਹਰ ਤਾਂ ਭਲਾ ਯੂਨੀਅਨਿਸਟ ਹੋਇਆ, ਸੁਰਿੰਦਰ ਨੂੰ ਕੀ ਚਿੱਟੀ ਪਈ ਸੀ ਵੱਡਾ ਇਨਕਲਾਬੀ ਬਣਨ ਦੀ। ਸਾਹਿਬ ਨੇ ਮਨੋਹਰ ਦੀ ACR ਖਰਾਬ ਕਰਤੀ ਹੈ। ਕਮਿਸ਼ਨਰ ਸਾਹਿਬ ਉਹਦੀ ਬਦਲੀ ਲਈ ਰਾਜ਼ੀ ਹੋ ਗਏ ਹੈ। ਸਾਹਿਬ ਨੇ ਕਮਿਸ਼ਨਰ ਸਾਹਿਬ ਨੂੰ ਦੱਸਿਆ, ਇਸ ਇੱਕ ਗੰਦੀ ਮੱਛਲੀ ਨੇ ਸਾਰਾ ਤਲਾਬ ਗੰਦਾ ਕਰਤਾ ਹੈ। ਸੁਰਿੰਦਰ ਦੀਆਂ ਵੀ ਸਾਰੀਆਂ ਪੁਰਾਣੀਆਂ ਪੜਤਾਲਾਂ ਮੁੜ ਖੁੱਲ੍ਹ ਗਈਆਂ। ਉਹਨੂੰ ਸਸਪੈਂਡ ਕਰਨ ਦੇ ਬਹਾਨੇ ਲੱਭਣ ਲਈ ਮੁਰਦੇ ਉਖੇੜ ਲਏ ਗਏ ਹੈ। ਚੁੱਪ ਕਰਿਆ ਰਮੇਸ਼ ਉਹਨਾਂ ਦੀ ਆਪਣੇ ਨਾਲ ਤੁਲਨਾ ਕਰਦਾ ਰਿਹਾ। ਉਹਨੇ ਤਾਂ ਸਾਹਿਬ ਵਿਰੁੱਧ ਕੋਈ ਗੁਸਾਖੀ ਨਹੀਂ ਕੀਤੀ, ਅੱਜ ਤੱਕ ਸਾਰੇ ਬਿੱਲ ਚੁਕਾਏ ਨੇ। ਮਨੋਹਰ ਅਤੇ ਸੁਰਿੰਦਰ ਕੁਝ ਵੀ ਕਰਨ, ਉਹਦਾ ਕੀ ਵਾਸਤਾ। ਹੁਣ ਜਾਨੇ ਬਹਾਨੇ ਸਾਹਿਬ ਨੇ ਮੈਨੂੰ ਵੀ ਤਾੜ ਦਿੱਤਾ ਹੈ। ਕਹਿੰਦਾ, ਜੇ ਕਮਾਈ ਵਾਲੀ ਸੀਟ 'ਤੇ ਕੰਮ ਨਹੀਂ ਹੁੰਦਾ ਤਾਂ ਸਟੋਰ ਕੀਪਰ ਲਾ ਦਿੰਦੇ ਹਾਂ। ਮੈਨੂੰ ਡਰਪੋਕ ਬੰਦਿਆਂ ਦੀ ਲੋੜ ਨਹੀਂ, ਸਟੈਨੋ ਨੂੰ ਸ਼ਾਇਦ ਆਰਡਰ ਡਿਕਟੇਟ ਵੀ ਹੋ ਗਿਆ ਹੋਵੇ। ਕੀ ਕਰੀਏ, ਕਿੱਧਰ ਜਾਈਏ। ਜਗਤਾਰ ਲੇਲੜੀਆਂ ਕੱਢਦਾ ਰਿਹਾ, ਰਮੇਸ਼ ਚੁੱਪ ਚਾਪ ਉਹਦੇ ਚਿਹਰੇ ਦੇ ਬਦਲਦੇ ਪੈਂਤੜੇ ਤੱਕਦਾ ਰਿਹਾ। ਚਿਹਰੇ ਤੋਂ ਤਿਲਕੀ ਨਜ਼ਰ ਜਦੋਂ ਜਗਤਾਰ ਦੀ ਜੇਬ 'ਤੇ ਅਟਕੀ, ਰਮੇਸ਼ ਸੁੰਨ ਹੋ ਗਿਆ। ਤਰੋੜ ਮਰੋੜ ਕੇ ਪਾਇਆ 100 ਦਾ ਨੋਟ ਬਾਹਰ ਨੂੰ ਝਾਕ ਰਿਹਾ ਸੀ। ਮੈਂ ਇਹ ਮੰਗੇ ਨਹੀਂ, ਕੋਈ ਗੱਲੋ ਗੱਲੀ ਮੇਰੀ ਜੇਬ 'ਚ ਪਾ ਗਿਆ। ਮੈਂ ਸੋਚਿਆ ਇੰਸਪੈਕਸ਼ਨ ਦਾ ਖਰਚਾ ਨਿਕਲ ਜੂ, ਕੋਈ ਬਿੱਲ ਉਤਰ ਜੂ। ਜਗਤਾਰ ਇਉਂ ਤਤਲਾ ਉੱਠਿਆ ਜਿਵੇਂ ਚੋਰੀ ਕਰਦਾ ਫੜਿਆ ਗਿਆ ਹੋਵੇ। ਰਮੇਸ਼ ਦੀ ਜ਼ਬਾਨ ਵੀ ਤਾਲਵੇ ਨਾਲ ਚਿਪਕ ਗਈ। ਸਾਹਿਬ ਉਹਨੂੰ ਵੀ ਕਈ ਵਾਰ ਝਿੜਕ ਚੁੱਕਾ ਸੀ, ਗਲਤੀਆਂ ਕੱਢ ਕੱਢ ਉਹਦੀ ਨੋਟਿੰਗ ਲਾਲ ਕਰ ਦਿੰਦਾ। ਮਨੋਹਰ ਖਾੜਕੂ ਹੈ, ਸਾਹਿਬ ਨੂੰ ਸਿੱਧਾ ਕਰ ਦੇਗਾ। ਸੁਰਿੰਦਰ ਵੀ, ਪਰ ਉਹ ਕੀ ਕਰੇ, ਬਦਲੀ ਕਰਾ ਕੇ ਕਿੱਥੇ ਜਾਏਗਾ। ਉਹ ਸੜਿਆਂਦ ਹਰ ਥਾਂ ਉਹਦਾ ਸਵਾਗਤ ਕਰੇਗੀ। ਸ਼ਾਰਕਾਂ ਦੇ ਸਮੁੰਦਰ 'ਚ ਛੋਟੀ ਮੱਛੀ ਦਾ ਕੀ ਵੱਟੀ ਦਾ। ਉੱਪਰ ਉੱਠੇਗੀ, ਸ਼ਾਰਕ ਖਾਣਗੇ, ਨੀਚੇ ਜਾਏਗੀ, ਦਲਦਲ 'ਚ ਫਸੇਗੀ। ਇੱਕ ਵਾਰ ਦਿਲ ਕੀਤਾ ਮਨੋਹਰ ਹੋਰਾਂ ਦੀ ਢਾਣੀ 'ਚ ਹੀ ਰਲ ਜਾਏ। ਅੱਗੇ ਉਹ ਕਿਹੜਾ ਜਗੀਰਦਾਰਾਂ ਦੇ ਜੰਮਿਆ ਹੈ, ਔਖੇ ਸੌਖੇ ਹੋ ਕੇ BA ਕੀਤੀ ਤਾਂ ਇੱਥੇ ਅਟਕ ਸਕਿਆ। ਸਟੈਨੋ ਡਿਕਟੇਸ਼ਨ ਲੈ ਕੇ ਆਪਣੇ ਕਮਰੇ 'ਚ ਆ ਗਿਆ ਸੀ। ਉਹਦੀਆਂ ਟਾਈਪਰਾਈਟਰ 'ਤੇ ਨੱਚਦੀਆਂ ਉਂਗਲਾਂ ਦੀ ਆਵਾਜ਼ ਵਿੱਚ ਉਹਨੂੰ ਕਈ ਹੁਕਮ ਸੁਣਾਈ ਦੇਣ ਲੱਗੇ। ਕੋਈ ਝੂਠੀ ਸੋਚੀ, ਇਨਕੁਆਇਰੀ, ਸਸਪੈਂਸ਼ਨ, ਬਰਖਾਸਤੀ, ਭੁੱਖ ਨੰਗ ਅਤੇ ਦਰ ਦਰ ਦੀਆਂ ਠੋਕਰਾਂ। ਲਓ ਸਾਹਿਬ, ਆਖਦੇ ਸੇਵਾਦਾਰ ਨੇ 20 ਦੇ ਨੋਟ 'ਤੇ ਰੱਖੀਆਂ ਡੱਬੀਆਂ ਉਹਨੂੰ ਪੇਸ਼ ਕੀਤੀਆਂ। ਰਮੇਸ਼ ਨੇ ਇੱਕ ਵਾਰ ਫਿਰ ਜਗਤਾਰ ਦੀ ਜੇਬ 'ਚ ਲਿਸ਼ਕ ਦੇ ਨੋਟ ਵੱਲ ਤੱਕਿਆ। ਕੈਂਟੀਨ ਦਾ ਬਿੱਲ, ਇੰਸਪੈਕਸ਼ਨ ਦਾ ਖਰਚਾ, ਸਾਹਿਬ ਦੀ ਨਾਰਾਜ਼ਗੀ, ਵਾਰੀ ਵਾਰੀ ਸਭ ਦੀਆਂ ਅੱਖਾਂ ਅੱਗੋਂ ਲੰਘੇ। ਜਗਤਾਰ ਨੇ ਸਾਰੀ ਹਿੰਮਤ ਬਟੋਰ ਕੇ ਡੱਬੀ ਹੇਠੋਂ 20 ਦਾ ਨੋਟ ਕੱਢਿਆ ਅਤੇ ਚੁੱਪਕੇ ਜੇ ਰਮੇਸ਼ ਦੀ ਜੇਬ 'ਚ ਪਾ ਦਿੱਤਾ। ਭੁੱਖੇ ਤਾਂ ਨਹੀਂ ਮਰਨਾ, ਜੋ ਹੋਊ ਦੇਖੀ ਜਾਊ। ਰਮੇਸ਼ ਬੁੱਤ ਬਣਿਆ ਰਿਹਾ, ਉਹਨੂੰ ਲੱਗਿਆ ਹਫ਼ਤਾ ਪਹਿਲਾਂ ਉੱਠਿਆ ਵਾਵ ਰੋਲਾ ਤਾਂ ਕਦੋਂ ਦਾ ਲੰਘ ਚੁੱਕਾ ਹੈ। ਸੁੱਕੇ ਪੱਤੇ ਝੜ ਕੇ ਉੱਡ ਗਏ ਹੈ, ਬਾਕੀ ਸਭ ਕੁਝ ਪਹਿਲਾਂ ਵਾਂਗ ਹੀ ਹੈ। ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਵੈਰ ਲੈਣਾ ਫਜ਼ੂਲ ਹੈ। ਦਿਲ ਕਰੜਾ ਕਰਕੇ ਬਾਕੀ ਬਚਦੀਆਂ ਕਾਪੀਆਂ ਉਹਨੇ ਦਰਾਜ 'ਚ ਸੁੱਟ ਲਈਆਂ। ਨਵੀਂ ਡੱਬੀ 'ਚੋਂ ਸਿਗਰਟ ਕੱਢ ਕੇ ਸੁਲਗਾਈ ਅਤੇ ਮੇਜ਼ 'ਤੇ ਲੱਤਾਂ ਰੱਖ ਕੇ ਉਹ ਵੀ ਨਵੀਂ ਅਸਾਮੀ ਦੀ ਉਡੀਕ ਕਰਨ ਲੱਗਾ। ਧੰਨਵਾਦ।